अच्छा ओए फिर ला पीछे एदा विरोधी कौन है ਦੇ ਦੋ ਖੜਾ ਜਾ ਤੇਰੀ ਆ ਕੁਛ ਦੂਜਾ ਮੇਰੇ ਵਾਲਾ ਹੋਰ ਨਾ ਹੋਰ ਦੂਜਾ ਮੁੰਡਾ ਲਿਆਓ ਭਾਈ ਮੈਡਮ ਜੀ ਰੇਰੂ ਛੱਡ ਦੋ ਰੇਰੂ ਛੱਡ ਦੋ ਨਹੀਂ ਸਰ ਬਾਸ ਬਾਸ ਕਰ ਬਾਸ ਬਾਸ ਦੋ ਹੋਰ ਜਿਹੜੇ ਸਕੂਲ ਦਾ ਤੁਸੀਂ ਲੈ ਲਓ ਬਸ ਕਿਸੇ ਸਕੂਲ ਦਾ ਹੈ ਨਾ 25 25 ਕਿਲੋ ਚ ਆ ਜਾਣਾ 25 ਕਿਲੋ 25 ਆ ਜਾਣਾ 25 ਤੋਂ ਵੱਧ ਨਹੀਂ ਚਾਹੀਦਾ ਅੱਛਾ ਆਦੇ ਉਹ ਆਉ ਤਾਂ ਕੱਪੀ ਬੈਠ ਕੇ ਕਰਦੇ ਲੈ ਲੈ खींचो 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 खीं